ਬਹੁਤ ਪੁਰਾਣੇ ਜਿਹੜੇ ਸਾਡੇ ਲਿਸਨਰ ਹੋਣਗੇ ਪ੍ਰਵਾਸੀ ਮੀਡੀਆ ਗਰੁੱਪ ਦੇ, ਉਹਨਾਂ ਨੂੰ ਚੰਗੀ ਤਰ੍ਹਾਂ ਯਾਦ ਹੋਏਗਾ ਜਦੋਂ ਰੇਡੀਓ ਸ਼ੁਰੂ ਕੀਤਾ ਸੀ ਲਗਭਗ 17-18 ਸਾਲ ਪਹਿਲਾਂ, ਉਦੋਂ ਅਸੀਂ ਆਪਣੇ ਬਾਬਾ ਸੀਚੇਵਾਲ ਹੋਰਾਂ ਨਾਲ ਜੁੜੇ ਸੀ। ਉਦੋਂ ਇਹ ਵੀ ਕਹਿੰਦੇ ਨਾ ਜੀ ਮਿਹਨਤ ਕਰ ਰਹੇ ਸੀ ਪਰ ਅਜੇ ਕੋਈ ਐਡਾ ਵੱਡਾ ਨਾਮ ਨਹੀਂ ਸੀ ਬਣਿਆ, ਪਰ ਇਹਨਾਂ ਨੇ ਆਪਣਾ ਕੰਮ ਉਸ ਵੇਲੇ ਬੜੇ ਹੀ ਸੰਘਰਸ਼ਾਂ 'ਚੋਂ ਨਿਕਲ ਕੇ, ਕਈ ਲੜਾਈਆਂ ਝਗੜੇ ਇਹ ਲੱਗੇ ਹੋਏ ਸੀ, ਡਟੇ ਹੋਏ ਸੀ, ਵਿਰੋਧ ਬਹੁਤ ਹੋ ਰਿਹਾ ਸੀ ਪਰ ਹਟੇ ਨਹੀਂ। ਔਰ ਉਦੋਂ ਇਹਨਾਂ ਨੂੰ ਫਿਰ ਬਹੁਤ ਵੱਡੀ ਰੈਕੋਗਨੀਸ਼ਨ ਮਿਲੀ ਜਦੋਂ ਸਾਡੇ ਭਾਰਤ ਦੇ ਰਾਸ਼ਟਰਪਤੀ ਡਾਕਟਰ ਕਲਾਮ ਉੱਥੇ ਆਏ ਇਹਨਾਂ ਦੇ ਕੋਲ, ਔਰ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਵਿਸ਼ਵ ਪ੍ਰਸਿੱਧ ਇੱਕ ਇਨਵਾਇਰਮੈਂਟਲਿਸਟ ਵਜੋਂ ਵੀ ਮੰਨਿਆ ਜਾਣ ਲੱਗ ਪਿਆ। ਹੁਣ ਆਪਣੇ ਆਪ 'ਚ ਇੱਕ ਅਥਾਰਟੀ ਨੇ ਇਸ ਫੀਲਡ 'ਚ, ਇੰਨਾ ਕੰਮ ਕਰ ਚੁੱਕੇ ਨੇ ਪਿਛਲੇ ਇੰਨੇ ਸਾਲਾਂ 'ਚੋਂ, ਲਗਾਤਾਰ ਇਹ ਲੱਗੇ ਹੋਏ ਨੇ। ਤਾਂ ਇਸ ਸਮੇਂ ਜਦੋਂ ਸਾਰੀ ਦੁਨੀਆ ਦੇ ਵਿੱਚ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ ਉਹਦੀ ਗੱਲ ਚੱਲ ਰਹੀ ਹੈ, ਅਤੇ ਪੰਜਾਬ ਕਿਤੇ ਅਛੂਤਾ ਨਹੀਂ, ਪੰਜਾਬ ਦੇ ਵਿੱਚ ਵੀ ਹਾਲਾਤ ਵੱਧ ਨਾਲੋਂ ਬੱਤਰ ਹੋ ਰਹੇ ਆ, ਪਾਣੀ ਥੱਲੇ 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 ਜਾ ਰਿਹਾ, ਲਗਾਤਾਰ ਹਵਾ ਗੰਦਲੀ ਹੋ ਰਹੀ ਹੈ, ਪੰਜਾਬ ਇੱਕ ਵੱਖਰੇ ਤਰ੍ਹਾਂ ਦੇ ਸੰਘਰਸ਼ 'ਚੋਂ ਗੁਜ਼ਰ ਰਿਹਾ ਹੈ ਵਾਤਾਵਰਨ ਨੂੰ ਲੈ ਕੇ। ਤੋ ਇਹਨਾਂ ਨੇ ਇਹ ਪੈਸੇ ਇੱਕ ਇਨਵਾਇਰਮੈਂਟਲਿਸਟ ਨੇ ਜਿਨ੍ਹਾਂ ਨੇ ਸਿੱਖ ਧਰਮ ਨੂੰ ਨਾਲ ਜੋੜ ਕੇ ਅਤੇ ਇਨਵਾਇਰਮੈਂਟ ਦੀ ਸਮੱਸਿਆ ਨੂੰ ਨਾਲ ਜੋੜ ਕੇ ਬੜਾ ਵੱਡਾ ਕੰਮ ਕੀਤਾ। ਕਦੀ ਨਵਜੋਤ ਸਿੰਘ ਸਿੱਧੂ, ਵੱਖਰੀਆਂ ਵੱਖਰੀਆਂ ਵੱਡੀਆਂ ਵੱਡੀਆਂ ਹਸਤੀਆਂ ਇਹਨਾਂ ਕੋਲ ਉੱਥੇ ਪਹੁੰਚਦੀਆਂ, ਔਰ ਬੜਾ ਹੀ ਅੱਛਾ ਇਹਨਾਂ ਨੇ ਉੱਥੇ ਕੰਮ ਕੀਤਾ, ਵਈ ਨਦੀ ਦੇ ਵਿੱਚ ਬੜਾ ਹੀ ਕੰਮ ਕਰ ਰਹੇ ਨੇ। ਤੋ ਸਾਡਾ ਪ੍ਰਵਾਸੀ ਮੀਡੀਆ ਗਰੁੱਪ ਦਾ ਖਾਸ ਪਿਆਰ ਇਹਨਾਂ ਨਾਲ ਸ਼ੁਰੂ ਤੋਂ ਹੀ, ਜਦ ਤੋਂ, ਔਰ ਕਦੀ ਇੱਥੇ ਕੈਨੇਡਾ ਆਉਣ ਹਮੇਸ਼ਾ ਪ੍ਰਵਾਸੀ ਦੇ ਸਟੂਡੀਓ ਵੀ ਹੋ ਕੇ ਜਾਂਦੇ ਆ, ਪਰਿਵਾਰਕ ਸੰਬੰਧ ਨੇ ਸਾਡੇ। ਤੋ ਮੈਨੂੰ ਬੜੀ ਖੁਸ਼ੀ ਹੈ ਜੀ ਕਿ ਸੰਤ ਬਹੁਤ ਨੇ, ਵੱਖੋ ਵੱਖਰੇ ਧਰਮ ਪ੍ਰਚਾਰਕ ਬਹੁਤ ਹੋਣਗੇ, ਪਰ ਇਨਵਾਇਰਮੈਂਟ ਦੇ ਪੱਖ ਤੋਂ ਜੋ ਇਹਨਾਂ ਨੇ ਕੰਮ ਕੀਤਾ ਉਹ ਵਾਕਈ ਹੀ ਸਰਾਹਨੀਏ ਹੈ। ਆਓ ਕੁਛ ਪਲਾਂ ਦੀ ਗੱਲ ਕਰੀਏ, ਭਗਵੰਤ ਮਾਨ ਹੋਰੀ ਜਾ ਕੇ ਆਏ ਨੇ ਇਹਨਾਂ ਕੋਲ ਉੱਥੇ, ਕੀ ਕੁਝ ਖਬਰ ਹੈ? ਬਾਬਾ ਜੀ ਸਵਾਗਤ ਕਰਦੇ ਆ, ਸਤਿ ਸ੍ਰੀ ਅਕਾਲ। ਪ੍ਰਵਾਸੀ ਰੇਡੀਓ ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋ ਤੁਹਾਡੇ ਕੋਲ ਵੱਡੀਆਂ ਵੱਡੀਆਂ ਹਸਤੀਆਂ, ਸੈਲੀਬ੍ਰਿਟੀਜ਼ ਪਹੁੰਚਦੀਆਂ ਰਹਿੰਦੀਆਂ, ਔਰ ਪਿੱਛੇ ਜੀ ਮੈਨੂੰ ਲੱਗਾ ਤੁਹਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸ਼ਾਇਦ ਸੱਦਿਆ ਹੋਇਆ ਸੀ, ਤੁਸੀਂ ਵੀ ਉਸ ਮੈਂ ਦੇਖਿਆ ਡੈਲੀਗੇਸ਼ਨ 'ਚ ਸੀ। ਤੋ ਆਪਣਾ ਤੁਸੀਂ ਕੰਮ ਜਾਰੀ ਰੱਖਿਆ ਹੋਇਆ, ਠੀਕ ਹੈ ਕਿ ਜਦੋਂ ਕਹਿੰਦੇ ਨਾ ਜੀ ਜਦੋਂ ਨਾਮ ਹੋ ਜਾਏ ਫਿਰ ਸਭ ਲੋਕ ਨਾਲ ਜੁੜਨਾ ਚਾਹੁੰਦੇ ਆ, ਜੁੜਦੇ ਆ, ਉਹ ਸਵਾਗਤ ਯੋਗ ਵੀ ਹੁੰਦਾ ਹੈ, ਪਰ ਜਿਹੜਾ ਤੁਹਾਡਾ ਸੰਘਰਸ਼ ਹੈ ਉਸ ਵੇਈ ਦੀ ਸਫਾਈ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਹੈ ਉਹਦੀ ਇੱਕ ਵੱਖਰੀ ਕਹਾਣੀ ਹੈ। ਤੋ ਤੁਹਾਨੂੰ ਪਹਿਲਾਂ ਤਾਂ ਅੱਜ ਦੱਸੋ, ਮੁੱਖ ਮੰਤਰੀ ਸਾਹਿਬ ਆਏ ਉੱਥੇ, ਉਹਨਾਂ ਦੀ ਯਾਤਰਾ ਬਾਰੇ, ਅੱਜ ਦੀ ਫੇਰੀ ਬਾਰੇ ਦਿਓ ਜਾਣਕਾਰੀ। ਅੱਜ ਸ੍ਰੀ ਮਾਨ ਸੰਤ ਅਵਤਾਰ ਸਿੰਘ ਜੀ ਦੀ ਸਾਲਾਨਾ 34ਵੀਂ ਬਰਸੀ ਸੀ। ਅੱਛਾ ਜੀ। ਜਿਹਦੇ ਸੰਬੰਧ ਵਿੱਚ ਵਿਸ਼ੇਸ਼ ਤੌਰ ਤੇ ਸਰਦਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਤੇ ਅਸੀਂ ਉਹਨਾਂ ਦੇ ਨਾਲ ਇਲਾਕੇ ਦੀਆਂ ਜਿਹੜੀਆਂ ਦੋ ਸਭ ਤੋਂ ਵੱਡੀਆਂ ਜਿਹੜੀਆਂ ਸਮੱਸਿਆ ਸੀ ਜਾਂ ਜਿਹਨਾਂ ਤੇ ਧਿਆਨ ਦਿਵਾਉਣਾ ਸੀ ਉਹਨਾਂ ਦੇ ਉੱਤੇ ਗੱਲ ਕੀਤੀ ਜੀ। ਇੱਕ ਤਾਂ ਜਿਹੜਾ ਗਿੱਦੜ ਪਿੰਡੀ ਵਾਲਾ ਪੌਲਾ ਜਿਹਦੇ ਦਰਿਆ ਦੇ ਵਿੱਚ ਰੇਲਵੇ ਵਿਭਾਗ ਦੇ ਥੱਲੇ, ਕਿਉਂਕਿ ਪਿੱਛੇ 2.5 ਕਿਲੋਮੀਟਰ ਦਾ ਬੰਨਾ ਬੰਨ ਫਾਸਲਾ, ਪਰ ਜਿੱਥੋਂ ਪਾਣੀ ਨਿਕਲਦਾ ਉੱਥੇ 700 ਮੀਟਰ ਉਹਦੇ ਵਿੱਚ ਵੀ ਅਸੀਂ 21-17 ਅੱਗੇ ਜਾਂਦੇ ਸੀ ਤੇ ਹੁਣ ਉਹ 11 ਜਿਹੜੇ ਹੈਗੇ ਅਸੀਂ ਮਿੱਟੀ ਹਟਾਤੀ ਹੈ, ਦਸਾਂ ਮੋਹਰੇ ਹਜੇ ਵੀ 12-12-13-13 ਫੁੱਟ ਮਿੱਟੀ ਜਿਹੜੀ ਹੈਗੀ ਰੋਕੀ ਹੋਈ, ਜਿਹਦਾ ਕਰਕੇ ਅੱਗੇ 5 ਹੜ੍ਹ ਆ ਚੁੱਕੇ ਆ।
ਸੋ ਮਿੱਟੀ ਜਿਹੜੀ ਉਹ ਵਿੱਚੋਂ ਬਾਰਿਸ਼ਾਂ ਤੋਂ ਪਹਿਲਾਂ ਕੱਢਣੀ ਜ਼ਰੂਰੀ ਹੈ। ਸੋ ਅਸੀਂ 2-2.5 ਸਾਲ ਲਾਏ ਵੀ ਆ ਤੇ ਹੁਣ ਜਿਹੜਾ ਹੈਗਾ ਪਿਛਲੇ ਅਗਸਤ ਤੋਂ ਮਗਰੋਂ ਉਹ ਕੰਮ ਰੁਕਿਆ ਸੀ ਤੇ ਜਦੋਂ ਬਾਰਿਸ਼ਾਂ ਹਟੀਆਂ ਫਿਰ ਇਲੈਕਸ਼ਨ ਆ ਗਈ ਸੀ ਤੇ ਚਾਹੁੰਦੇ ਸੀਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੋਈ ਇਲੈਕਸ਼ਨ ਜਿਹਨੂੰ ਲੋਕ ਅੱਗੇ ਲੈ ਕੇ ਆਉਂਦੇ ਆ ਫਿਰ ਉਸ ਜਿਹੜੇ ਹੈਗੀ ਸਰਕਾਰ ਜੀ ਵੀ ਬਣਾਉਂਦੇ ਉਹਨਾਂ ਗੱਲ ਕਰਦੇ ਆ। ਸੋ ਅਸੀਂ ਕੁਛ ਦਿਨ ਪਹਿਲਾਂ SDM ਫਿਰ DC ਜਿਹੜਾ ਹੈਗਾ ਤੇ ਉਹਨਾਂ ਨੂੰ ਦਿਖਾ ਲਿਆ, ਡਰੇਨ ਵਿਭਾਗ ਨੂੰ ਦਿਖਾ ਲਿਆ ਸੀ ਤੇ ਉਹ ਸਾਰੇ ਇਸ ਗੱਲ ਦੇ ਉੱਤੇ ਸਹਿਮਤ ਸੀਗੀ ਕਿ ਨਿਕਲਣੀ ਚਾਹੀਦੀ ਹੈ ਮਿੱਟੀ। ਅੱਜ CM ਦੇ ਸਾਹਮਣੇ ਜਿਹੜੇ ਹੈਗੇ ਆ ਕਿਉਂਕਿ ਰੇਲਵੇ ਵਿਭਾਗ ਦਾ ਉੱਤੇ ਉਹ ਜਗ੍ਹਾ ਵਾ ਤੇ ਅੱਜ CM ਨੇ ਕਿਹਾ ਕਿ ਮੈਨੂੰ ਜੇ ਆਪਣੇ ਜਿਹੜੇ ਰੇਲਵੇ ਮੰਤਰੀ ਨੂੰ ਬਣਨਾ ਪਵੇ ਮਿਲੂਗਾ। ਸੋ ਉਹਦੇ ਵਾਸਤੇ ਜਿਹੜਾ ਹੈ ਦੂਸਰਾ ਜਿਹੜਾ ਦੁਆਬੇ ਦੇ ਵਿੱਚ ਬੈਸਟ ਦੁਆਬ ਆ ਜਿਹਦਾ ਜਿਹੜਾ ਹੈ ਪਾਣੀ ਜਿਹੜਾ ਹੈਗਾ ਜਿਹਦੇ ਵਿੱਚ 1452 ਪਾਣੀ ਬੈਸਟ ਦੁਆਬ ਦਾ ਪਾਣੀ ਹੈ ਜਿਹੜਾ ਦੁਆਬੇ ਦੇ ਵਿੱਚ ਲੱਗਦਾ ਜੀ। ਜਿਹੜਾ ਪਾਣੀ ਬੰਦ ਰਿਹਾ ਫਿਰ ਹੁਣ ਪਿਛਲੀ ਸਰਕਾਰ ਨੇ 300 ਕਰੋੜ ਰੁਪਇਆ ਖਰਚ ਕਰਤਾ ਉਹਦੀਆਂ ਮੇਨ ਜਿਹੜੀ ਸੀਗੀ ਉਹ ਸਾਰੇ ਬਜਰੀ ਦੇ ਬਣਾਤੀ ਨਹਿਰ ਪਰ ਉਹਨਾਂ ਦੇ ਵਿੱਚ ਕਿਉਂਕਿ ਦੁਆਬੇ ਦੇ ਵਿੱਚ ਸਭ ਤੋਂ ਪਹਿਲਾਂ ਮੋਟਰਾਂ ਲੱਗੀਆਂ ਉਸ ਵੇਲੇ ਮੋਟਰਾਂ ਦਾ ਵੀ ਬਿੱਲ ਆਉਂਦਾ ਸੀ ਤੇ ਨਹਿਰੀ ਪਾਣੀ ਦਾ ਵੀ। ਲੋਕਾਂ ਨੇ ਜਿਹੜਾ ਨਹਿਰੀ ਪਾਣੀ ਉਹ ਬੰਦ ਕਰ ਦਿੱਤਾ ਜੀ ਖਾਲੇ ਵੱਲ। ਹੁਣ ਜਦੋਂ ਮੇਨ ਤਾਂ ਜਿਹੜੀਆਂ ਨਹਿਰਾਂ ਪੱਕੀਆਂ ਕਰਦੀਆਂ ਪਰ ਉਹਨਾਂ ਨੂੰ ਜਿਹੜੇ ਮੋਕੇ ਲੱਗਣੇ ਸੀ ਉਹ ਕੋਈ ਵੀ ਹੈ ਨੀ ਗਾ, ਪਾਣੀ ਕਿਤੇ ਵੀ ਨੀ ਲੱਗ ਰਿਹਾ 300 ਕਰੋੜ ਰੁਪਇਆ ਲਾ ਕੇ ਵੀ। ਤੇ ਉਹਦੇ ਵਾਸਤੇ ਅੱਜ ਉਹ ਗੱਲ ਹੋਈ ਹੈ ਤੇ ਫਿਰ ਜਿਸ ਤਰ੍ਹਾਂ ਕਾਲੀ ਰੇਂਜ ਦੇ ਵਿੱਚ ਪਾਣੀ ਛੱਡਿਆ ਜਿਹਦੇ 150-160 ਕਿਲੋਮੀਟਰ ਸਮਝ ਲਓ 300 ਕਿਲੋਮੀਟਰ ਸੋਈ ਬਣੀ ਕਿਸਾਨ ਜਿਹੜੇ ਹੈਗੇ ਚੱਕ ਕੇ ਪਾਣੀ ਖੇਤੀ ਨੂੰ ਲਾ ਰਹੇ ਆ ਤੇ 300 ਕਿਊਸਕ ਛੱਡਣ ਦੇ ਨਾਲ ਪਾਣੀ ਉੱਪਰ ਆ ਗਿਆ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਚਿੱਟੀ ਵੇਂ ਚ ਵੀ ਪਾਣੀ ਛੱਡਿਆ ਜਾਵੇ, ਬੁੱਢੇ ਨਾਲੇ ਚ ਵੀ ਪਾਣੀ ਛਡਵਾਇਆ ਕਿਉਂਕਿ ਇਹਦੇ ਵਿੱਚ ਅੱਜ ਜਿਹੜੀ ਗੱਲ ਹੋਈ ਹੈ ਕਿ 700 ਕਿਊਸਕ ਪਾਣੀ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਜਿਹੜਾ ਕਾਲਾ ਸਿੰਘਿਆ ਡਰੇਨ ਚ ਤੇ 100 ਕਿਊਸਕ ਜਿਹੜਾ ਰੈਗੂਲੇਟਰ ਲੱਗਾ ਅਲਾਵਲਪੁਰ ਉਹਦੇ ਤੋਂ ਜਿਹੜਾ ਹੈ 110 ਕਿਊਸਕ ਪਾਣੀ ਚਿੱਟੀ ਵੇਂ ਚ ਜਿਹੜਾ ਹੈ ਥੋੜੇ ਦਿਨਾਂ ਚ ਛੱਡਿਆ ਜਾਊਗਾ। ਤੇ ਉਹਦੇ ਨਾਲ ਇੱਕ ਸ਼ਿੰਗਲੀ ਪਿੰਡ ਆ ਜਿੱਥੋਂ ਨਹਿਰ ਉੱਪਰ ਦੀ ਲੰਘਦੀ ਹੈ ਵੇਈ ਥੱਲੇ ਦੀ, ਉੱਥੋਂ ਅਸੀਂ ਕਿਹਾ ਕਿ 300 ਕਿਊਸਕ ਪਾਣੀ ਦੇ ਵਿੱਚ ਛੱਡਿਆ ਜਾਵੇ। ਜਦੋਂ ਲੋਕ ਨਹੀਂ ਵਰਤਦੇ ਪਾਣੀ ਤੇ ਉਹ ਇਸ ਪਾਣੀ ਜਿਹੜਾ ਵੇਈ ਰਾਹੀਂ ਜਾਂ ਡਰੇਨਾਂ ਰਾਹੀਂ ਤੇ 50 ਕਿਊਸਕ ਪਾਣੀ ਜਿਹੜੀਆਂ ਇਹਦੀਆਂ ਤੇਲਾਂ ਜਾ ਕੇ ਆਉਂਦੀਆਂ ਉਹਨਾਂ ਰਾਹੀਂ ਚਿੱਟੀ ਵੇਈ ਚ ਛੱਡਿਆ ਜਾ ਸਕਦਾ। ਹੌਲੀ ਹੌਲੀ ਜ਼ਿਮੀਦਾਰਾਂ ਨੂੰ ਕਹਾਂਗੇ ਕਿ ਪਾਣੀ ਤੁਸੀਂ ਆਪਣੇ ਖੇਤਾਂ ਨੂੰ ਲਾਓ। ਅੱਜ ਮੁੱਖ ਮੰਤਰੀ ਨੂੰ ਕਿਹਾ ਕਿ ਜਿਹੜੇ 300 ਰੁਪਈਆ 300 ਕਰੋੜ ਦਾ ਖਰਚੇ ਦਾ ਫੇਰ ਹੀ ਫਾਇਦਾ ਜੇਕਰ ਇਹਨਾਂ ਦੇ ਮੋਗੇ ਕੱਢ ਕੇ ਪਾਈਪ ਲਾਈਨਾਂ ਜਿਹੜੀਆਂ ਉਹ ਖੇਤਾਂ ਤੱਕ ਜਾਣ, ਉਹ ਵੀ ਸਰਕਾਰ ਨੇ ਜਿਹੜੀ ਹੈਗੀ ਹੈ ਮੁੱਖ ਮੰਤਰੀ ਸਾਹਿਬ ਨੇ ਖਾਮੀ ਭਰੀ ਹੈ। ਦੂਸਰਾ ਕਾਲਾ ਸਿੰਘਿਆਂ ਡਰੇਨ ਤੇ ਚਿੱਟੀ ਵੇਈ ਇਹਨਾਂ ਨੂੰ ਇਹਨਾਂ ਦੇ ਉੱਤੇ ਪਲਾਂਟੇਸ਼ਨ ਹੋਵੇ ਜਿਹੜੀ ਜਗ੍ਹਾ ਬਣੀ ਹੈ ਤਾਂ ਕਿ ਹਰਿਆ ਭਰਿਆ ਜਿਹੜਾ ਹਰਿਆਲੀ ਉਹ ਵਧੇ। ਸੋ ਦੋ
ਗੱਲਾਂ ਦੇ ਉੱਤੇ ਜਿਹੜਾ ਹੈਗਾ ਅੱਜ ਦਾ ਜਿਹੜਾ ਸੀਗਾ ਕੇਂਦਰ ਸੀਗਾ ਤੇ ਉਹਨਾਂ ਨੇ ਬਹੁਤ ਵਧੀਆ ਗਾਰਾ ਭਰਿਆ। ਪ੍ਰਸ਼ਾਸਨ ਦਾ ਰਵੱਈਆ ਪੋਜੀਟਿਵ ਸੀਗਾ। ਉਹ ਕਹਿੰਦੇ ਕਿ ਜੋ ਤੁਸੀਂ ਬਾਬਾ ਜੀ ਕਹਿੰਦੇ ਹੋ ਸਕਦਾ ਕਿਉਂਕਿ ਅਸੀਂ ਤਾਂ ਲੰਬੇ ਸਮੇਂ ਦੇ ਲੱਗੇ ਹਾਂ ਤੇ ਜਿੰਨਾ ਚਿਰ ਸਰਕਾਰ ਨੀ ਹਾਮੀ ਭਰਦੀ ਉਹਨਾਂ ਚਿਰ ਅਧਿਕਾਰੀਆਂ ਨੇ ਟਾਲੇ ਉਲਟੇ ਕਰੀ ਜਾਣੇ ਹੁੰਦੇ ਆ। ਹੁਣ ਮੁੱਖ ਮੰਤਰੀ ਆਪ ਇੰਟਰਸਟ ਵੀ ਆ, ਉਹਨਾਂ ਨੂੰ ਪਤਾ ਵੀ ਆ ਕਿਆ ਕੀ ਆ। ਆਸ ਕਰਦੇ ਆ ਕਿ ਇਹ ਦੁਆਬੇ ਦੇ ਵਿੱਚ ਜੇ ਇਹ ਪਾਣੀ ਕਿੱਡੀ ਰੇਂਜ ਦੇ ਵਿੱਚ ਵੀ ਛੱਡਿਆ ਜਾਵੇ, ਇੱਕ ਤਾਂ ਪਾਣੀ ਪਲਿਊਟ ਹੋਊਗਾ, ਇਹਦੇ ਵਿੱਚ ਜਿਹੜੀ ਨੇਚਰ ਇਕੋਲੋਜੀ ਆ ਉਹ ਸ਼ੁਰੂ ਹੋ ਜਾਊਗਾ, ਉਹਦੇ ਵਿੱਚ ਦੁਬਾਰਾ ਉਹ ਮੱਛੀਆਂ ਆ ਜਾਣਗੀਆਂ। ਪਾਣੀ ਡਿਲੂਟ ਹੋਣ ਦੇ ਨਾਲ ਇਹਦੀ ਜਿਹੜੀ ਗ੍ਰੇਡਿੰਗ ਵੀ ਘੱਟ ਜੂਗੀ, ਅੱਗੇ ਈ ਗ੍ਰੇਡ ਵੱਜਦੀ ਹੈ, ਪਾਣੀ ਵੀ ਜਿਹੜਾ ਸ਼ੁੱਧ ਹੋਊਗਾ ਤੇ ਉਹ ਸ਼ੁੱਧ ਜਿਹੜਾ ਪਾਣੀ ਆ ਉਹ ਹੀ ਦਰਿਆ ਚ ਜਾਊਗਾ। ਆਸ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੇ ਕੰਮ ਹੋ ਜਾਣ ਤਾਂ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਸਾਰੀ ਜਾਣਕਾਰੀ ਦੇਣ ਦੇ ਲਈ। ਔਰ ਮੈਨੂੰ ਅਜੇ ਵੀ ਚੇਤਾ ਉਹ ਦਿਨ, ਉਹ ਜਿਹੜੀ ਕਾਲੀ ਵੇਈ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਨੇ ਜੀ ਗਿਆਨ ਪ੍ਰਾਪਤ ਹੋਇਆ, ਇਨਲਾਈਟਨਮੈਂਟ ਹੋਈ, ਦੁਨੀਆਂ ਦੇ ਵਿੱਚ ਇੰਨਾ ਪਵਿੱਤਰ ਸਥਾਨ, ਇਹ ਉਹ ਵੇਈ, ਉਹ ਨਦੀ, ਉਹ ਥਾਂ, ਲੇਕਿਨ ਗੰਦਗੀ ਸੀ, ਗੋਡੇ ਗੋਡੇ ਨਹੀਂ ਲੱਖ ਲੱਖ ਤੋਂ ਉੱਤੇ ਗਾਰ ਸੀ, ਉਹ ਇੰਨਾ ਕੁ ਬਦਬੂ ਮਾਰਦੀ ਸੀ, ਉਹ ਪਾਣੀ ਇੰਨਾ ਗੰਦਲਾ ਹੋ ਗਿਆ ਦਾ ਸੀ, ਕੋਈ ਲਾਗੋ ਲੰਘਣ ਨੂੰ ਤਿਆਰ ਨਹੀਂ ਸੀ। ਤੁਸੀਂ ਕੁੱਦੇ, ਤੁਸੀਂ ਉਸ ਵੇਈ ਦੇ ਵਿੱਚ ਪਹਿਲਾਂ ਆਪ ਗਏ, ਫਿਰ ਨਾਲ ਤੁਹਾਡੇ ਤੁਹਾਡੇ ਸਮਰਥਕ ਗਏ, ਕਿਸ ਤਰ੍ਹਾਂ ਉਸ ਵੇਈ ਨੂੰ ਤੁਸੀਂ ਸਾਫ਼ ਕੀਤਾ, ਉਹ ਜਦੋਂ ਮੈਨੂੰ ਚੇਤਾ ਆਉਂਦਾ ਉਹ ਤਸਵੀਰਾਂ ਯਾਦ ਆ ਰਹੀਆਂ ਸਾਰੀਆਂ, ਅਤੇ ਕਿਸ ਤਰ੍ਹਾਂ ਅੱਜ ਉਹ ਵੇਈ ਜਿਹੜੀ ਆ ਕਾਲੀ ਵੇਈ ਹੁਣ ਕਿੰਨੀ ਸਾਫ਼ ਸੁਥਰੀ ਹੈ, ਉਹਦੇ 'ਚ ਬੋਟਾਂ ਚੱਲਦੀਆਂ, ਉਹਦੇ ਉਹ ਸੈਰਗਾਹ ਦੀ ਥਾਂ ਬਣਾ ਦਿੱਤੀ ਇਹਨਾਂ ਨੇ, ਇੰਨਾ ਕੁ ਵਧੀਆ ਉਹਨੂੰ ਖੂਬਸੂਰਤ ਬਣਾ ਦਿੱਤਾ ਉਸ ਜਗ੍ਹਾ ਨੂੰ। ਤੋ ਇਹ ਕਹਿੰਦੇ ਨੇ ਜੀ ਜਹਾਂ ਚਾਹ ਵਹਾਂ ਰਾਹ, ਵੇਅਰ ਦੇਰ ਇਜ਼ ਏ ਵਿਲ ਦੇਰ ਇਜ਼ ਏ ਵੇ। ਤੁਸੀਂ ਇੱਕ ਵਾਰੀ ਠਾਣ ਲਓ ਕਿ ਇਹ ਕੰਮ ਕਰਨਾ ਹੈ ਅਤੇ ਕਰਕੇ ਰਹੋਗੇ। ਔਰ ਅਸੀਂ ਵੀ ਬਾਬਾ ਜੀ ਠਾਣਿਆ ਸੀ ਕਿ ਅਸੀਂ ਉਸੇ ਹੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਉਸ ਜਨਮ ਸਥਾਨ ਤੋਂ ਕੀਰਤਨ ਸ਼ੁਰੂ ਕਰਾਂਗੇ। 2 ਸਾਲ ਸਾਨੂੰ ਲੱਗ ਗਏ ਜੀ, ਕੀਰਤਨ ਉੱਥੋਂ ਸ਼ੁਰੂ ਹੋ ਗਿਆ ਹੈ, ਅਤੇ ਇਹ ਉਹ ਪਵਿੱਤਰ ਥਾਵਾਂ ਨੇ ਜਿਹੜੀਆਂ ਗੁਰੂ ਸਾਹਿਬ ਦੇ ਨਾਲ ਜੁੜੀਆਂ ਹੋਈਆਂ, ਇਹ ਸਾਰੀਆਂ ਇਤਿਹਾਸਕ ਥਾਵਾਂ, ਪਰ ਅਸੀਂ ਕਿਵੇਂ ਉਹਨਾਂ ਨੂੰ ਰੋਲ ਦਿੱਤਾ, ਇਗਨੋਰ ਕਰ ਦਿੱਤਾ। ਇਹ ਉਹ ਪਵਿੱਤਰ ਇਲਾਕਾ ਹੈ ਸੁਲਤਾਨਪੁਰ ਲੋਧੀ ਦਾ, ਜਿੱਥੋਂ ਇਹਨਾਂ ਨੇ ਇਹ ਅਲਖ ਜਗਾਈ ਇਨਵਾਇਰਮੈਂਟ ਦੀ, ਅੱਜ ਸਾਰੀ ਦੁਨੀਆਂ 'ਚ ਇਹਨਾਂ ਦਾ ਨਾਮ ਹੈ, ਔਰ ਇੱਕ ਇਹਨਾਂ ਨੂੰ ਅਥਾਰਿਟੀ ਵਜੋਂ ਮੰਨਿਆ ਜਾਂਦਾ, ਸਰਕਾਰ ਨੇ ਵੀ ਇਹਨਾਂ ਨੂੰ ਐਡਮਾਇਰ ਕੀਤਾ ਹੈ ਕਿ ਜਿਹੜਾ ਸਰਕਾਰਾਂ ਕੰਮ ਨਹੀਂ ਕਰ ਸਕੀਆਂ ਉਹ ਇਹ ਕਰ ਰਹੇ ਨੇ। ਬੜਾ ਵੱਡਾ ਇਹ ਇੱਕ ਚੈਲੰਜ ਹੈ ਦੁਨੀਆ ਭਰ ਨੂੰ ਇਸ ਵੇਲੇ ਚੈਲੰਜ ਹੈ ਇਨਵਾਇਰਮੈਂਟ ਦਾ, ਜਿਹਦੇ 'ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਮੈਨੂੰ ਬਾਬਾ ਜੀ ਸਮਝ ਨਹੀਂ ਆਈ ਗੱਲ ਦੀ ਵੀ ਐਡੀ ਵੱਡੀ ਇਹਨਾਂ ਨੇ ਪੱਕੀ ਨਹਿਰ ਬਣਾ ਦਿੱਤੀ, ਮੋਗੇ ਲਗਾਉਣਾ ਕਿਉਂ ਭੁੱਲ ਗਏ, ਇਹ ਕਿਹੜੀ ਕੋਈ ਡਿਜ਼ਾਈਨ 'ਚ ਫਰਕ ਸੀ, ਇੰਨੇ ਇੰਨੇ ਸਿਆਣੇ ਇੰਜੀਨੀਅਰ ਉਹ ਬਣਾਈ ਕਾਹਦੇ ਲਈ ਫਿਰ ਜੇ ਮੋਗੇ ਨਹੀਂ ਸੀ ਰੱਖਣੇ। ਗੱਲ ਤਾਂ ਕੰਮ ਦੀ ਜਿਹੜਾ 300 ਕਰੋੜ ਮਿਲਿਆ ਸੀ, ਹਾਂਜੀ, ਚਾਹੀਦਾ ਤੇ ਸੀਗਾ ਕਿ ਉਹ ਮੋਗੇ ਰੱਖਦੇ ਤੇ ਪਾਣੀ ਖੇਤਾਂ ਨੂੰ ਲੱਗਦਾ, ਹਾਂਜੀ। ਹੋਇਆ ਕੀ ਹੈ ਕਿ ਜਿਹੜੇ ਜਿੱਥੋਂ ਦੀ ਉਹ ਖਾਲੇ ਬਣਾਉਣੇ ਸੀਗੇ ਲੋਕਾਂ ਨੇ ਵਾਹਲਾ, ਹੁਣ ਉਹ ਜ਼ਮੀਨ ਜਿਹੜੀ ਹੈਗੀ ਆ ਉਹ ਭਰਾਤਰੀ ਭਾਵ ਦੇ ਨਾਲ ਹੀ ਉਹ ਖਾਲੇ ਪਾਏ ਹੋਏ ਸੀ, ਤੇ ਹੁਣ ਖੱਤਿਆਂ ਚ ਕਿਹੜਾ ਜਿਹੜਾ ਹੈਗਾ 1.5 ਕਰਮ ਦਾ ਖਾਲਾ ਪਾਉਣ ਦੇਵੇ। ਹੁਣ ਅਸੀਂ ਉਹਨਾਂ ਨੂੰ ਸੁਝਾ ਦਿੱਤਾ ਸੀਗਾ ਕਿ ਤੁਸੀਂ ਪੈਪ ਧਰਤੀ ਦੇ ਹੇਠਾਂ ਦੀ ਪਾਓ ਤਾਂ ਕਿ ਪਾਣੀ ਉੱਥੋਂ ਤਿੱਕਰ ਜਾ ਕੇ ਲੱਗੇ, ਤੇ ਜਿਹੜਾ ਪਾਣੀ ਉੱਪਰ ਖਾਲੇ ਨਾਪਣਾ ਉਹ ਨਾਲੇ ਤਾਂ ਜ਼ਮੀਨ ਜਿਹੜੀ ਹੈਗੀ ਆ ਅਗਲੇ ਦੀ
ਜ਼ਿਮੀਦਾਰ ਦੀ ਕਵਰ ਨਹੀਂ ਹੋਊਗੀ, ਰੁਕੂਗੀ। ਦੂਸਰਾ ਪਾਣੀ ਟੁੱਟੂਗਾ ਨੀ, ਘਾਹ ਨੀ ਹੋਊਗਾ ਖਾਲੇ ਚ। ਜਿਹੜੀ ਪਾਈਪ ਲਾਈਨ ਜਿਹੜੀ ਹੈਗੀ ਆ, ਉਹ ਪਾਈਪਾਂ ਪਾ ਕੇ ਪਾਣੀ ਜਿਹੜਾ ਹੈਗਾ ਕਿਸਾਨਾਂ ਨੂੰ ਦਿੱਤਾ ਜਾਵੇ। ਇਹ ਸਾਰੀ ਗੱਲ ਅੱਜ ਮੁੱਖ ਮੰਤਰੀ ਦੇ ਧਿਆਨ ਚ ਲੈਂਦੀ ਹੈ। ਬੜੀ ਮਿਹਰਬਾਨੀ ਬਾਬਾ ਜੀ, ਸਾਨੂੰ ਦੱਸੋ ਜਾਂਦੇ ਜਾਂਦੇ ਵੀ ਇਹ ਪੰਜਾਬ ਦਾ ਰੋਜ਼ ਸੁਣਦੇ ਆ ਇੱਥੇ ਵੀ ਹੇਠਲਾ ਪਾਣੀ ਸੁੱਕ ਰਿਹਾ ਹੈ, ਬਹੁਤ ਥੱਲੇ ਨੂੰ ਚਲਾ ਗਿਆ 73 ਪਾਣੀ ਦਾ ਲੈਵਲ, ਔਰ ਪੰਜਾਬ ਜਿਹੜਾ ਉਹ ਕਹਿ ਰਹੇ ਆ ਵੀ ਬਿਲਕੁਲ ਬਿਲਕੁਲ ਸੁੱਕਦਾ ਜਾ ਰਿਹਾ ਹੈ। ਤੋ ਇੰਨਾ ਕੁਛ ਦੇਖਦਿਆਂ ਦੇਖਦਿਆਂ ਤੁਸੀਂ ਤੇ ਇੰਨੀ ਦੇਰ ਦੇ ਲੜਾਈ ਲੜ ਰਹੇ ਹੋ, ਕੁਝ ਹੋ ਨਹੀਂ ਰਿਹਾ, ਗੱਲ ਬਣ ਨਹੀਂ ਰਹੀ, ਉਲਟਾ ਜਿਹੜਾ ਪੰਜਾਬ ਦਾ ਜਿਹੜੀ ਪੰਜਾਬ ਦੀ ਹਾਲਤ ਹੈ ਉਹ ਵੱਧ ਨਾਲੋਂ ਬਦਤਰ ਹੁੰਦੀ ਜਾ ਰਹੀ ਹੈ। ਸੈਣੀ ਸਾਹਿਬ, ਜਿਹੜਾ ਹੈਗਾ ਜੋ ਨੈਸ਼ਨਲ ਵਾਟਰ ਬੋਰਡ ਦਾ ਜਿਹੜਾ ਸਰਵੇ ਹੋਇਆ, ਹਾਂਜੀ, 14 ਤੋਂ ਲੈ ਕੇ 17 ਤੱਕ ਉਹਨਾਂ ਨੇ 23 ਸਾਲ ਦਾ ਪਾਣੀ ਦੱਸਿਆ ਸੀ। ਅੱਛਾ ਜੀ, ਉਹ 6-7 ਸਾਲ ਆਪਣੇ ਚੱਲ ਰਿਹਾ, ਇਸ ਵੇਲੇ 17-17.5 ਸਾਲ ਦਾ ਪਾਣੀ ਬਚਿਆ। ਉਹ ਵੀ ਜਿਹੜਾ ਹੈਗਾ ਤੀਸਰੀ ਲਹਿਰ ਦਾ ਪਾਣੀ ਹੈ, ਤੇ 18 ਸਾਲ ਅਸੀਂ ਖੇਤੀ ਕਾਹਨਾ ਕਰਨੀ ਆ, ਤੇ ਅਸੀਂ ਆਪਣੇ ਬੱਚਿਆਂ ਨੂੰ ਪਿਆਣੀ ਕਿੱਥੇ ਪਿਆਉਣਾ, ਕੀ ਸਾਡੀਆਂ ਕੋਠੀਆਂ ਤੇ ਕਾਰਾਂ ਜਿਹੜੀਆਂ ਹੈ ਇਹਨਾਂ ਦੀ ਲੋੜ ਆ, ਆਉਣ ਵਾਲੀ ਪੀੜ੍ਹੀ ਨੂੰ ਪਾਣੀ ਦੀ ਲੋੜ ਨਹੀਂ। ਸੋ ਉਹਦੇ ਵਾਸਤੇ ਇਹ ਜਿਹੜਾ ਦੁਆਬੇ ਦੇ ਏਰੀਏ ਦੇ ਵਿੱਚ ਹੁਣ ਇੱਕ ਤਾਂ ਕਰਵਾਇਆ ਕਿ ਜਿਹੜਾ ਜਲੰਧਰ ਦਾ ਪਾਣੀ ਹੈ ਉਹ ਵੀ ਧਰਤੀ ਥੱਲੋਂ ਜਿਹੜਾ ਸ਼ਹਿਰ ਨੂੰ ਜਾ ਰਿਹਾ ਉਹ ਵੀ ਨਹਿਰੀ ਪਾਣੀ ਮਿਲੂਗਾ, ਇਸੇ ਤਰ੍ਹਾਂ ਲੁਧਿਆਣੇ ਨੂੰ ਵੀ, ਅੰਮ੍ਰਿਤਸਰ ਨੂੰ ਵੀ, ਤੇ ਨਾਲ ਵੀ ਨਾਲ ਜਿਹੜਾ ਹੈਗਾ ਇਹ ਪਾਣੀ ਜਿਹੜੀਆਂ ਜਿਹੜੇ ਲੋਕ ਜਿੰਨਾ ਚਿਰ ਲੋਕ ਨੀ ਲੈਂਦੇ ਉਹਨਾਂ ਚਿਰ ਜੇ ਪਾਣੀ ਛੱਡ ਕੇ ਇਹ ਥਰੂ ਜਿਹੜੀਆਂ ਡਰੇਨਾਂ ਦੇ ਤੁਰੂਗਾ ਤੇ ਉਹਦੇ ਨਾਲ ਵੀ ਪਾਣੀ ਰੀਚਾਰਜ ਹੋਊਗਾ। ਆਉਣ ਵਾਲੇ ਸਮੇਂ ਵਿੱਚ ਇੱਥੇ ਲੋਕ ਨਹਿਰੀ ਪਾਣੀ ਲਾਉਣ, ਉਹਦੇ ਵਾਸਤੇ ਇੱਕ ਮੁਹਿੰਮ ਚਲਾ ਰਹੇ ਹਾਂ ਤਾਂ ਕਿ ਜਿੰਨਾ ਪਾਣੀ ਆਪਾਂ ਨਹਿਰਾਂ ਦਾ ਵਰਤਾਂਗੇ ਉਹਨਾਂ ਸਾਡੇ ਧਰਤੀ ਹੇਠਲਾ ਪਾਣੀ ਬਚੂਗਾ। ਸੋ ਜਿੰਨਾ ਅਸੀਂ ਟ੍ਰੀਟ ਕੀਤਾ ਪਾਣੀ ਖੇਤੀ ਨੂੰ ਲਾਵਾਂਗੇ, ਯੂਜ ਕੀਤਾ ਉਹਨੂੰ ਰੀਯੂਜ ਕਰਾਂਗੇ, ਉਹਨਾਂ ਪਾਣੀ ਸਾਡਾ ਬਚੂਗਾ। ਸਾਰੀਆਂ ਗੱਲਾਂ ਅੱਜ ਹੋਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ ਲੋ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਿਤਾ ਦਾ ਦਰਜਾ ਜਿਸ ਨੂੰ ਦਿੱਤਾ ਗਿਆ ਉਸ ਪਾਣੀ ਨੂੰ, ਜਿਸ ਪਵਨ ਨੂੰ ਗੁਰੂ ਦਾ ਦਰਜਾ, ਮਾਂ ਦਾ ਦਰਜਾ ਧਰਤੀ ਨੂੰ, ਉਹਦਾ ਹਾਲਾਤ ਇਹ ਹੈ। ਪੰਜ ਆਬ, ਪੰਜ ਪਾਣੀਆਂ ਦਾ ਇਹ ਸੂਬਾ, ਇਹ ਇਲਾਕਾ ਅੱਜ ਉਸ ਪਾਣੀ ਨੂੰ ਬੂੰਦ ਬੂੰਦ ਨੂੰ ਤਰਸ ਰਿਹਾ, ਬੰਜਰ ਬਣ ਰਹੀ ਹੈ ਧਰਤੀ। ਇਸ ਤੋਂ ਵੱਡੀ ਸ਼ਰਮ ਦੀ ਗੱਲ ਸਾਡੀਆਂ ਪੀੜ੍ਹੀਆਂ ਵਾਸਤੇ ਕੀ ਹੋ ਸਕਦੀ ਹੈ? ਅਸੀਂ ਕੀ ਦੇ ਕੇ ਜਾ ਰਹੇ ਹਾਂ ਆਪਣੇ ਆਉਣ ਵਾਲੇ ਬੱਚਿਆਂ ਨੂੰ? ਇਸ ਤੋਂ ਸ਼ਰਮ ਦੀ ਗੱਲ ਮੇਰੇ ਖਿਆਲ ਬਾਬਾ ਜੀ ਕੋਈ ਨਹੀਂ ਹੋ ਸਕਦੀ। ਪਰ ਤੁਹਾਨੂੰ ਅਸੀਂ ਸਲਾਮ ਕਰਦੇ ਹਾਂ, ਤੁਸੀਂ ਜਿੰਨਾ ਹੋ ਸਕਦਾ ਹੈ ਆਪਣਾ ਯੋਗਦਾਨ ਪਾ ਰਹੇ ਹੋ, ਭਗਵੰਤ ਮਾਨ ਹੋਰੀ ਚੰਗਾ ਕੰਮ ਕਰ ਰਹੇ ਨੇ, ਔਰ ਸਾਡੇ ਮਿੱਤਰ ਨੇ ਜੀ, ਅਸੀਂ ਜ਼ਰੂਰ ਜਦੋਂ ਮੁਲਾਕਾਤ ਅਜੇ ਹੋਈ ਨਹੀਂ ਉਹਨਾਂ ਦੀ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਨਾਲ, ਲੇਕਿਨ ਉਹਨਾਂ ਦੇ ਮੰਤਰੀਆਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਤੋ ਇੱਕ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਮੀਦ ਹੈ ਕਿ ਸਰਕਾਰ ਤੁਹਾਡੇ ਕੋਲੋਂ ਸਲਾਹ ਲਏਗੀ, ਤੁਹਾਡੇ ਕੋਲ ਬਹੁਤ ਵਧੀਆ ਤਜਰਬਾ ਵੀ ਹੈ, ਔਰ ਕੁਛ ਸੁਧਾਰ ਇਹ ਸਰਕਾਰ ਅਗਰ ਕਰ ਗਈ, ਇਹ ਜਿਹੜੇ 4-5 ਸਾਲ ਸਰਕਾਰ ਚੰਗਾ ਕੰਮ ਕਰ ਜਾਏ, ਹੋ ਸਕਦਾ ਹੈ ਬੜਾ ਵੱਡਾ ਇੱਕ ਇਨਕਲਾਬ ਪਰਿਵਰਤਨ ਆਵੇ ਪੰਜਾਬ ਦੇ ਵਿੱਚ, ਵਰਨਾ ਜਿਸ ਪਾਸੇ ਪੰਜਾਬ ਜਾ ਰਿਹਾ ਹੈ ਉਹ ਤੇ ਫਿਰ ਬੜਾ ਡਰਾਵਣਾ ਹੈ ਸਾਰਾ ਕੁਛ। ਬਾਬਾ ਜੀ ਤੁਹਾਡੇ ਨਾਲ ਫਿਰ ਜਲਦੀ ਜੁੜਾਂਗੇ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ। ਔਰ ਆਓ ਕੈਨੇਡਾ, ਤੁਸੀਂ ਗੇੜਾ ਮਾਰੋ, ਹੁਣ ਬੜੀ ਦੇਰ ਹੋ ਗਈ।
ਗੁਰੂ ਪਾਤਸ਼ਾਹ ਕਿਰਪਾ ਕਰਿਆ ਹੋਵੇ। ਚੰਗਾ ਜੀ, ਚੰਗਾ ਬਾਬੇ, ਸਤਿ ਸ੍ਰੀ ਅਕਾਲ। ਇਹ ਸਨ ਬਾਬਾ ਸੀਚੇਵਾਲ ਹੋਰੀ।